अस्सलाम वालेकुम जी, मैं डॉक्टर माहा अपने चैनल फूड और ਮੈਡੀਸਨ ਦੇ ਨਾਲ ਅੱਜ ਦੀ ਵੀਡੀਓ 'ਚ ਮੈਂ ਸਭ ਤੋਂ ਪਹਿਲੇ ਸਭ ਦੇਖਣ ਵਾਲਿਆਂ ਨੂੰ ਪੂਰੀ ਦੁਨੀਆ 'ਚ ਸਭ ਮੁਸਲਮਾਨਾਂ ਨੂੰ ਰਮਜ਼ਾਨ ਮੁਬਾਰਕ। ਅੱਲਾਹ ਤਾਲਾ ਨੇ ਰਮਜ਼ਾਨ ਜੈਸਾ ਬਾਬਰਕਤ ਮਹੀਨਾ ਜਿਹੜਾ ਵੇ ਸਾਨੂੰ ਸਭ ਨੂੰ ਇੱਕ ਦਫਾ ਹੋਰ ਦੇਖਣਾ ਨਸੀਬ ਕਰ ਰਹੇ ਨੇ ਇਨਸ਼ਾ ਅੱਲਾਹ ਤਾਲਾ। ਅਤੇ ਬਸ ਇਹੀ ਦੁਆ ਹੈ ਕਿ ਤੁਹਾਡੇ ਸਭ ਲਈ ਖੈਰ ਹੋਏ ਔਰ ਸਾਡੇ ਸਭ ਲਈ ਖੈਰ ਹੋਏ ਔਰ ਤੁਸੀਂ ਕੋਸ਼ਿਸ਼ ਕਰੋ ਕਿ ਖੂਬ ਇਬਾਦਤ ਕਰੋ, ਦੁਆਵਾਂ ਕਰੋ। ਔਰ ਜਦੋਂ ਤੁਸੀਂ ਇਬਾਦਤ ਕਰ ਰਹੇ ਹੋ, ਦੁਆ ਕਰ ਰਹੇ ਹੋ ਤਾਂ ਤੁਸੀਂ ਗਜ਼ਾ ਔਰ ਫਲਸਤੀਨ ਦੇ ਜੋ ਸਾਡੇ ਮੁਸਲਮਾਨ ਭੈਣ ਭਰਾ ਨੇ, ਬੱਚੇ ਨੇ, ਜੋ ਸਭ ਇਸ ਵਕਤ ਇਤਨੀ ਮੁਸ਼ਕਿਲ ਆਜ਼ਮਾਇਸ਼ 'ਚ ਨੇ, ਬਹੁਤ ਸਖਤੀ ਆ ਗਈ ਉਹਨਾਂ 'ਤੇ। ਅਗਰ ਅਸੀਂ ਕੁਛ ਨਹੀਂ ਕਰ ਸਕਦੇ ਤਾਂ ਅਸੀਂ ਦੁਆ ਜ਼ਰੂਰ ਕਰ ਸਕਦੇ ਹਾਂ। ਪਲੀਜ਼ ਸਭ ਬਹੁਤ ਬਹੁਤ ਜ਼ਿਆਦਾ ਦੁਆ ਕਰੋ ਔਰ ਜਦੋਂ ਵੀ ਤੁਸੀਂ ਸਹਿਰੀ ਔਰ ਇਫਤਾਰ ਹੈ ਜਿਹੜਾ ਆਪਣਾ ਖਾਣੇ ਦਾ ਜੋ ਮੈਨਿਊ ਹੈ ਉਹਨੂੰ ਬਹੁਤ ਕੇਅਰਫੁਲੀ ਚੂਜ਼ ਕਰੋ। ਕੋਸ਼ਿਸ਼ ਇਹੀ ਕਰੋ ਕਿ ਤੁਹਾਡਾ ਸਹਿਰੀ ਤਾਂ ਵੈਸੇ ਹੀ ਲੋਕ ਜਿਹੜੇ ਨੇ ਬਹੁਤ ਅਕਸਰ ਲਾਈਟ ਹੀ ਕਰਦੇ ਨੇ ਔਰ ਜ਼ਿਆਦਾ ਨਹੀਂ ਖਾ ਪਾਉਂਦੇ, ਲੇਕਿਨ ਜੋ ਅਸਲ ਪ੍ਰੋਬਲਮ ਆਉਂਦਾ ਉਹ ਹੁੰਦਾ ਇਫਤਾਰ ਟਾਈਮ 'ਤੇ, ਜਦੋਂ ਵੈਸੇ ਹੀ ਬਹੁਤ ਜ਼ਿਆਦਾ ਇੱਕ ਤਾਂ ਭੁੱਖ ਲੱਗੀ ਹੁੰਦੀ ਹੈ, ਦੂਸਰਾ ਕਿਉਂਕਿ ਸਾਰਾ ਦਿਨ ਕੁਛ ਨਹੀਂ ਖਾਦਾ ਹੁੰਦਾ ਔਰ ख़ास ਤੌਰ 'ਤੇ ਜੋ ਲੋਕ ਬਹੁਤ ਜ਼ਿਆਦਾ ਕੰਮ ਵਗੈਰਾ ਕਰਦੇ ਨੇ ਤਾਂ ਉਹਨਾਂ ਨੂੰ ਨਮਕ ਦੀ, ਸਾਲਟ ਦੀ ਬਹੁਤ ਜ਼ਿਆਦਾ ਕ੍ਰੇਵਿੰਗ ਹੋ ਰਹੀ ਹੁੰਦੀ ਹੈ। ਤਾਂ ਐਜ਼ ਅ ਰਿਜ਼ਲਟ ਹੁੰਦਾ ਕਿ ਐਸੀਆਂ ਜੋ ਡੀਪ ਫਰਾਈਡ ਚੀਜ਼ਾਂ ਨੇ ਉਹ ਬਹੁਤ ਜ਼ਿਆਦਾ ਇਸਤੇਮਾਲ ਹੁੰਦੀਆਂ ਨੇ, ਪਕੌੜੇ, ਸਮੋਸੇ ਵਗੈਰਾ, ਔਰ ਜੋ ਕਿ ਇੱਕ ਆਈ ਮੀਨ ਥੋੜ੍ਹੀ ਦੇਰ ਵਾਸਤੇ ਤੁਹਾਨੂੰ ਅੱਛਾ ਲੱਗਦਾ ਹੈ, ਥੋੜ੍ਹੀ ਸਕੂਨ ਮਿਲਦਾ, ਲੇਕਿਨ ਇਵੇਂ ਕਿ ਅਲਟੀਮੇਟਲੀ ਬਹੁਤ ਜ਼ਿਆਦਾ ਤਬੀਅਤ ਖ਼ਰਾਬ ਕਰਦੇ ਨੇ ਔਰ ਜੋ ਰੋਜ਼ੇ ਦਾ ਜੋ ਅਸਲ ਫਵਾਇਦ ਹੁੰਦੇ ਨੇ ਉਹਦੀ ਬਜਾਏ ਤੁਹਾਨੂੰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਤੁਸੀਂ ਖਾਣਾ ਹੈ, ਜ਼ਰੂਰ ਖਾਓ, ਲੇਕਿਨ ਇਵੇਂ ਕਿ ਜਿਹੜਾ ਬਹੁਤ ਬੇਹੰਗਮ ਔਰ ਬਹੁਤ ਬੇਸੋਚੇ ਸਮਝੇ ਬਹੁਤ ਜ਼ਿਆਦਾ ਜਿਹੜਾ ਖਾਣਾ ਹੈ ਸਹਿਰੀ ਔਰ ਇਫਤਾਰ ਦੋਨਾਂ 'ਚ ਹੀ ਤੁਸੀਂ ਅਵੋਇਡ ਕਰੋ। ਔਰ ਸਭ ਤੋਂ ਜੋ ਬੈਸਟ ਤਰੀਕਾ ਹੈ ਉਹ ਇਹੀ ਹੈ ਕਿ ਤੁਸੀਂ ਅੱਛੀਆਂ ਜੋ ਉਹਦੇ ਅਲਟਰਨੇਟਿਵਸ ਨੇ ਤੁਸੀਂ ਉਹਨਾਂ ਦਾ ਇਸਤੇਮਾਲ ਕਰੋ। ਜੋ ਹੈਲਦੀ ਆਪਸ਼ਨਸ ਨੇ ਆਪਣੀ ਸਹਿਰੀ 'ਚ ਔਰ ਇਫਤਾਰ 'ਚ ਦੋਨੋਂ ਜਿਹੜਾ ਵੇ ਤੁਸੀਂ ਹੈਲਦੀ ਆਪਸ਼ਨਸ ਲਵੋ। ਔਰ ਇਫਤਾਰ ਦੇ ਟਾਈਮ 'ਤੇ ਖ਼ਾਸ ਤੌਰ 'ਤੇ ਤੁਸੀਂ ਸੈਲਡਸ ਦਾ ਇਸਤੇਮਾਲ ਕਰਨਾ ਬਿਲਕੁਲ ਨਹੀਂ ਭੁੱਲਣਾ। ਸੈਲਡਸ ਜਿਹੜੇ ਨੇ ਤੁਸੀਂ ਉਹਨੂੰ ਇੱਕ ਕੰਪਲੀਟ ਮੀਲ ਵੀ ਬਣਾ ਸਕਦੇ ਹੋ ਔਰ ਤੁਸੀਂ ਸਬਜ਼ੀਆਂ ਔਰ ਜੋ ਫਰੂਟਸ ਵਗੈਰਾ ਨੇ ਉਹਨਾਂ ਨੂੰ ਤੁਸੀਂ ਮਿਕਸ ਕਰ ਸਕਦੇ ਹੋ। ਔਰ ਫਰੂਟਸ ਦੇ ਫਰੂਟ ਚਾਟ ਜੋ ਕਿ ਆਪਣੇ ਆਪ ਵਿੱਚ ਇੱਕ ਬਹੁਤ ਹੈਲਦੀ ਔਰ ਬਹੁਤ ਮਜ਼ੇ ਦੀ ਇੱਕ ਬਣ ਜਾਂਦੀ ਹੈ, ਅਤੇ ਤੁਸੀਂ ਉਹਦਾ ਇਸਤੇਮਾਲ ਕਰ ਸਕਦੇ ਹੋ। ਲੇਕਿਨ ਅਦਰਵਾਈਜ਼ ਇਹ ਕਿ ਤੁਸੀਂ ਮੀਟ ਨੂੰ ਔਰ ਫਰੂਟਸ, ਸਬਜ਼ੀਆਂ ਸਭ ਇਕੱਠਾ ਕਰਕੇ ਪੂਰਾ ਕੰਪਲੀਟ ਮੀਲ ਬਣਾ ਸਕਦੇ ਹੋ। ਔਰ ਉਹਦੇ ਵਿੱਚ ਇਹ ਕਿ ਤੁਸੀਂ ਲੈਮਨ ਜੂਸ ਇਸਤੇਮਾਲ ਕਰ ਸਕਦੇ ਹੋ, ਸ਼ੂਗਰ, ਸਾਲਟ, ਇੱਕ ਬੈਲੈਂਸਡ ਇੱਕ ਨੋਰਮਲ ਜਿਹੜਾ ਪੋਰਸ਼ਨ ਹੈ ਉਹਦੇ ਵਿੱਚ ਤੁਸੀਂ ਡਾਲ ਕੇ ਅਤੇ ਤੁਸੀਂ ਉਹਨੂੰ ਇਸਤੇਮਾਲ ਕਰੋ ਤਾਂ ਕਿ ਇਹ ਕਿ ਤੁਹਾਡੀ ਜੋ ਸਿਹਤ ਹੈ ਉਹ ਖ਼ਰਾਬ ਨਾ ਹੋਏ ਔਰ ਜੋ ਤੁਹਾਨੂੰ ਨਿਊਟ੍ਰੀਐਂਟਸ ਚਾਹੀਦੇ ਨੇ ਉਹ ਵੀ ਤੁਹਾਨੂੰ ਮਿਲ ਜਾਂਦੇ ਇਨਸ਼ਾ ਅੱਲਾਹ ਤਾਲਾ। ਔਰ ਬਸ ਇਹੀ ਹੈ ਕਿ ਆਪਣੀ ਸਿਹਤ ਦਾ ਖਿਆਲ ਰੱਖੋ। ਜੋ ਰੋਜ਼ੇ ਦਾ ਜੋ ਅਸਲ ਮਕਸਦ ਹੈ ਰਮਜ਼ਾਨ ਮੁਬਾਰਕ ਦਾ, ਆਪਣੀ ਇਬਾਦਤ 'ਤੇ ਪਲੀਜ਼ ਬਹੁਤ ਜ਼ਿਆਦਾ ਫੋਕਸ ਕਰੋ। ਔਰ ਮੈਸੇਜ ਇਹੀ ਹੈ ਕਿ ਥੋੜਾ ਖਾਓ ਲੇਕਿਨ ਅੱਛਾ ਖਾਓ ਔਰ ਖੁਦ ਆਪਣਾ ਵੀ ਖਿਆਲ ਰੱਖੋ ਔਰ ਆਪਣੇ ਜੋ ਇਰਦ ਗਿਰਦ ਨੇ ਉਹਨਾਂ ਦਾ ਵੀ ਖਿਆਲ ਰੱਖੋ ਇਨਸ਼ਾ ਅੱਲਾਹ ਤਾਲਾ।